देखो जी आ दो बच्चे ने छोटे छोटे, जिड़िया है गुड़िया है। बेटा क्या नाम है आपका? कविता। कविता बता रही है जी नाम अपना कविता। ते आ भरा एक सट भी लगी हुई है पैर ते, ए कूड़ा काड़ा चुकन का काम करते ने, कूड़ा चुकते ने ते अपना गुजारा करते हैं। यह जी लड़की है यदा ना कविता है, इतने पाइपा के सौ जाते ने, इतें ही इन्हों का रहन बसेरा आ। वो दिखाओ जी वह झुग्गी बनाई हुई है इन्होंने पाइपा के, एक साइड तो पला जहा करके इतने सौंदे ने इस पाइप के अंदर। तो आ बड़ी नरक भरी जिंदगी जींदे ने, एक साइड से नाला चल रहा कश्मीर नगर रोड समराला चौंक लुधियाना, कश्मीर नगर चौंक के कोल बिल्कुल बैक साइड से शमशान घाट के कोल है जी। ये अपना नाम कविता बता रही है जी, जिदा मम्मी डैडी कोई नहीं है, तो एक सिस्टर है। सिस्टर हैगी बेटा तेरी? तेरी भैन हैगी कोई वड्डी? एक भैन हैगी है कहिंदे व्याही हुई है। हाँ एक भैन हैगी है व्याही हुई है, मम्मी डैडी कोई नहीं, बेचारे अनाथ ने। कहाँ पे सोते हो? यहाँ पे। माँ बाप मर गया किमें? उस वाले बुड्ढा हो गया। हाँ ज़्यादा बुड्ढा हो गया। दोनों भाई बहन ही हैं। वाहिगुरु जी का खालसा वाहिगुरु जी की फतेह जी। तुहानू एक असी मरी हुई इंसानियत की एक पिक्चर दिखाउण लगे हाँ। इतों ही दूरों ही असी नेड़े जावांगे, बच्चों ने उठ खड़ना, कोले कुत्ता सुत्ता पिया वा जी, तो एक बच्ची पई है छोटी जी जिहदी उम्र कोई 10-11 साल की है, तो एक बच्चा पिया वा जिहदी उम्र कोई 8-9 साल दी आ। ते इन्हां बच्चियां दे मां बाप मर चुके आ, ते ये बच्चे इत्थे सड़क ते ही सौंदे आ। आप क्या लगते हो? आप भी कबाड़ बीनते हो भाई? अरे भाई इन बच्चों का नहीं, ये बच्चे पालता है। ये कौन है बच्चों का? कोई नहीं। हाँ। वो अपना खिला पिलाते हैं, अच्छा से रखते हैं। नहीं बेटा बच्चे सारा दिन भी कबाड़ बीनते हैं ना। हाँ जी, हाँ जी। बच्चे भी सारा दिन काम करते हैं। पढ़ते तो स्कूल में नहीं है ना? नहीं। ये भी भाई शराब पीता है, नशा करता है। हाँ जी, आप भी पीता आपने, खाते हमें भी आपने भी पिया हुआ है अभी। बच्ची का नाम क्या है? पता नहीं बेटे का नाम क्या, लड़के का? चल गए जी। माँ प्यो मेरी सुनने के बीच आया जी, गौशाला तो लेके आ रही है। अच्छा जी। गौशाला कोई छड़ गया होना कोई? हाँ नहीं, वो दसदे आ भी बच्चे इन्हां दे मां बाप दी मौत हो गई दोनों दी। गौशाला इहनूं मिले सी, इहनूं मैं खुद एक दिन पुछा सी, मैं कहा बच्चे ए तेरे है जां किसे होर दे आ? कहिंदा मेरे नहीं हैगे, मैनूं गौशाला मिले सी, मैं इहनूं परवरिश कर रिहा। आप बताइए, अभी रोड पे पड़ी है बच्ची, वो शराबी है, वो शराब पी के बैठा है, उसकी कोई बेटी तो लगती नहीं है ना, रोड से उठाया ना, कल को वो शराबी बंदा है, क्या पता उसके दिमाग में क्या चले जाएगा बच्ची की। गल जहाँ पे सो रहे हैं पहले वहाँ पाइप में सोते थे बच्चे पीछे, पाइप में उसी वीडियो पे। धन्यवाद वीरे, धन्यवाद थोड़ा बहुत ਬਈ ਇਹਨ ਬੱਚਿਆਂ ਦੀ ਕੀ ਹਾਲਾਤ ਨੇ? ਹਾਂਜੀ ਕਾਫੀ ਦਿਨਾਂ ਤੋਂ ਮੈਂ ਦੇਖਦਾ ਸੀਗਾ, ਸਾਡੀ ਫੈਕਟਰੀ 'ਚ ਵੀ ਆਏ ਸੀਗੇ। ਹਾਂਜੀ ਕੂੜਾ ਕਾੜਾ ਚੱਕਦੇ ਸੀਗੇ। ਇਦਨ ਹੋ ਜਾਓ ਜੀ ਮਾੜਾ, ਮੈਂ ਸੋਚਿਆ ਕਿ ਦੋਨੋਂ ਇਹ ਮੁੰਡੇ ਹੀ ਨੇ ਜੀ, ਦੋਵਾਂ ਇਹਨਾਂ ਨੂੰ ਨਹੀਂ ਤੁਸੀਂ ਉਠਾਇਆ ਇੱਥੇ, ਕਵਿਤਾ ਇਹ ਕਵਿਤਾ ਬਹਿਨ, ਕਵਿਤਾ ਬੇਟੀ, ਬੇਟਾ ਉਠੋ ਉਠੋ ਉਠੋ, ਬੇਟੀ ਪੜ੍ਹਾਓ ਬੇਟੀ ਬਚਾਓ। ਆਹ ਸਾਡੀਆਂ ਸਰਕਾਰਾਂ ਕਹਿੰਦੀਆਂ, ਹੱਥ ਜੋੜੀ ਖੜੇ ਲੀਡਰ ਸਾਹਿਬ ਵੀ ਇੱਥੇ, ਅਤੇ ਇਹ ਬੇਟੀ ਪੜ੍ਹਾਓ ਬੇਟੀ ਬਚਾਓ ਦੀ ਗੱਲ ਕਰਨ ਵਾਲੇ ਸਾਡੇ ਅੱਜ ਪੋਲੀਟੀਕਲ ਸਿਸਟਮ ਵਾਲਿਆਂ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਬੇਟੀ ਇੱਥੇ ਪਈ ਆ ਜੀ, ਇਹ ਬੇਟੀ ਦਾ ਪੜ੍ਹਨ ਦਾ ਹੱਕ ਨਹੀਂ,
ਇਹ ਬੇਟੀ ਪੰਜਾਬ ਦੇ ਵਿੱਚ ਰਹਿੰਦੇ ਨਹੀਂ, ਇੰਡੀਆ ਦੀ ਨਾਗਰਿਕ ਨਹੀਂ, ਇਹ ਭਾਰਤ ਦੇਸ਼ ਦੀ ਇਹ ਬੱਚੀ ਨਹੀਂ ਹੈਗੀ, ਇਹ ਇਹਨਾਂ ਲਈ ਕੌਣ ਆ? ਇੱਥੇ ਇਹਨਾਂ ਲਈ ਆਹੀ ਜ਼ਿੰਦਗੀ ਆ ਬਸ, ਆਰਤੀ ਲਈ ਅਤੇ ਕਵਿਤਾ ਲਈ। ਕਵਿਤਾ ਬੇਟਾ, ਉਹ ਬੇਟਾ ਉੱਠੋ ਉੱਠੋ, ਖੜੇ ਹੋ ਜਾਓ ਬੇਟਾ, ਉੱਠੋ, ਭਗਵਾਨ ਨੇ ਭੇਜਿਆ ਹਮਕੋ। ਇਹ ਬੇਟਾ, ਇਹ ਬੇਟਾ ਉੱਠੋ, ਉਹ ਬੇਟਾ ਉੱਠੋ ਉੱਠੋ ਬੇਟਾ, ਬਾਤ ਸੁਣੋ, ਤੁਮ ਲੋਕੋਂ ਕੀ ਮਦਦ ਕੇ ਲੀਏ ਆਏ ਹਮ ਸਭ ਲੋਕ, ਤੁਮ ਲੋਕੋਂ ਕੀ ਮਦਦ ਕੇ ਲੀਏ ਆਏ। ਉਹ ਦੇਖੋ ਉਸਕੋ ਤੋ, ਉਹਨੂੰ ਦੇਖੋ ਕੋਈ ਸੁਰਤ ਨਹੀਂ। ਤੁਸੀਂ ਦੱਸੋ ਬਾਈ, ਉਹ ਕੀ ਕੇਅਰ ਕਰਦਾ ਇਹਨਾਂ ਬੱਚਿਆਂ ਦੀ? ਫਿਰ ਇਹ ਬੱਚਿਆਂ ਦੀ ਕੀ ਜ਼ਿੰਦਗੀ ਹੈ ਬਾਈ? ਆ ਕਵਿਤਾ ਬੇਟਾ, ਸਤਿ ਸ਼੍ਰੀ ਅਕਾਲ, ਠੀਕ ਹੋ ਬੇਟਾ? ਤੁਹਾਡਾ ਨਾਮ ਕਿਆ ਬੇਟਾ? ਅਰਜੁਨ। ਅਰਜੁਨ, ਤੁਹਾਡਾ ਨਾਮ ਕਿਆ ਹੈ? ਕਵਿਤਾ, ਤੁਹਾਡੇ ਪਾਪਾ ਕਹਾਂ ਪਿਆ? ਮੰਮੀ ਪਾਪਾ ਕਹਾਂ ਪਿਆ ਬੇਟਾ? ਮੰਮੀ ਪਾਪਾ, ਅਰਜੁਨ ਮੰਮੀ ਨਹੀਂ ਹੈ? ਮੰਮੀ ਕਹਾਂ ਗਈ ਹੈ? ਨਹੀਂ ਹੈ ਮੰਮੀ। ਪਾਪਾ ਕਹਾਂ ਪਿਆ? ਉਧਰ ਕਹਾਂ, ਚਲੇ ਵਹਾਂ ਪੇ ਮਿਲ ਜਾਏਂਗੇ ਪਾਪਾ ਵੀ, ਚਲੇ ਚਲ ਆ ਜਾਓ ਪਾਪਾ ਕੇ ਪਾਸ, ਚਲਤੇ ਚਲੇ ਪਾਪਾ ਕੇ ਪਾਸ। ਕਮਰਾ ਲੀਏ ਹੈ ਪਾਪਾ ਨੇ? ਪਾਪਾ ਨੇ ਸ਼ਾਦੀ ਕੀਆ ਔਰ ਹਾਂ, ਅਕੇਲੇ ਰਹਿਤੇ ਹੈ? ਇਸਕਾ ਕਿਆ ਨਾਮ ਹੈ? ਇਸਕਾ ਨਾਮ ਕਿਆ ਰੱਖਾ ਹੈ ਤੂਨੇ? ਜੂਲੀ ਰੱਖਾ ਹੈ। ਆ ਜਾ ਬੇਟਾ, ਦੇਖੋ ਜੀ ਛੋਟੇ ਛੋਟੇ ਬੱਚੇ ਆ, ਪਾਪਾ ਇਹ ਕਹਿੰਦੇ ਕਮਰੇ 'ਚ ਰਹਿੰਦਾ ਸਾਡਾ, ਅਤੇ ਅਸੀਂ ਇੱਥੇ ਸੌਂਦੇ ਹਾਂ ਸੜਕ ਦੇ ਉੱਪਰ, ਅਤੇ ਅਸੀਂ ਕੋਸ਼ਿਸ਼ ਕਰਾਂਗੇ। ਇੱਧਰ ਆ ਜਾ ਪੁੱਤ, ਖੰਭੇ ਤੋਂ ਇੱਧਰ ਆ ਜਾ, ਇੱਧਰ ਆ ਜਾ, ਆ ਰਿਹਾ ਗੱਡੀ 'ਚ ਬਹਿਣਾ, ਆ ਗੱਡੀ 'ਚ ਜਾਣਾ। ਆ ਜਾਓ ਬੇਟਾ, ਹਾਂ ਹਾਂ ਬੇਟਾ, ਇੱਥੇ ਆ ਜਾਓ, ਇੱਧਰ ਆਓ, ਇੱਧਰ ਆ ਜਾਓ ਬੇਟਾ। ਇਸਕੋ ਆਦੇ ਬਤਾ ਦਿਆ, ਉਹ ਜੋ ਰਾਜੂ ਕੋ ਬਤਾ ਦੇਤੇ ਹੈਂ, ਬਤਾ ਦੇਤੇ ਹੈਂ ਬੇਟਾ, ਬਤਾ ਦੇਤੇ ਹੈਂ ਬੇਟਾ। ਬੇਟੇ ਆਰਾਮ, ਆਪਕੇ ਪਾਪਾ ਮਿਲੇ ਹੈ ਤੁਮਕੋ? ਪਾਪਾ ਕੋਈ ਵੀ ਨਹੀਂ, ਸਾਨੂੰ ਪਤਾ ਹੈ ਤੁਮ ਲਈ। ਦੱਸੋ ਫਿਰ ਕੀ ਗੱਲ ਆ ਜੀ? ਵੀ ਮੁੰਡਾ ਖੜਾ ਹੈ ਨਾਲ, ਅਸੀਂ ਕਹਿੰਦੇ ਵੀ ਇਹਦਾ ਕਿਉਂ ਵੀ ਨਹੀਂ, ਇਹ ਬੱਚਾ ਉਹ ਕੰਮ ਕਰਾਉਂਦਾ ਫੋਨ ਦਾ, ਬਸ ਇਹੀ ਬਸ ਇਹਨਾਂ, ਇਹ ਬੱਚਿਆਂ ਤੋਂ ਕੰਮ ਕਰਾਉਂਦਾ ਸਾਰਾ ਦਿਨ, ਬਸ ਇਹੀ। ਬਾਈ ਧੰਨਵਾਦ, ਤੂੰ ਸੱਚ ਬੋਲਿਆ ਬਾਈ ਯਾਰ, ਸੱਚੀ ਬਾਈ ਧੰਨਵਾਦ ਤੇਰਾ, ਸੱਚ ਬੋਲਿਆ ਬਾਈ। ਪਹਿਲਾਂ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਇਹ ਬੱਚਿਆਂ ਬਾਰੇ ਕੁਝ ਜ਼ਿਆਦਾ ਤਾਂ ਮੈਂ ਜਾਣਦਾ ਨਹੀਂ ਜੀ, ਮੇਰੀ ਫੈਕਟਰੀ 'ਚ ਥੋੜ੍ਹੇ ਦਿਨ ਪਹਿਲਾਂ ਇਹ ਕੂੜਾ ਚੱਕਣ ਗਏ ਸੀਗੇ, ਜਿੱਥੋਂ ਮੈਨੂੰ ਇਹਨਾਂ 'ਤੇ ਥੋੜ੍ਹਾ ਜਿਹਾ ਤਰਸ ਆਇਆ ਅਤੇ ਮੈਂ ਇਹਨਾਂ ਦੀ ਬੈਕਗਰਾਊਂਡ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ, ਤਾਂ ਜਿੱਥੇ ਮੈਨੂੰ ਪਤਾ ਲੱਗਿਆ ਕਿ ਇੱਕ ਲੜਕੀ ਹੈ, ਇੱਕ ਲੜਕਾ ਅਤੇ ਇੱਕ ਲੜਕੀ, ਲੜਕੀ ਦੀ ਉਮਰ ਬਹੁਤ ਘੱਟ ਹੈ, ਅਤੇ ਲੜਕੀ ਨੂੰ ਦੇਖਦੇ ਹੋਏ ਬੰਦੇ ਦੇ ਮਨ ਦੇ ਵਿੱਚ ਖਿਆਲ ਕਈ ਆਉਂਦੇ ਨੇ। ਫਿਰ ਮੈਂ ਇਹਨਾਂ ਨੂੰ ਇਹਦੇ ਘਰ ਬਾਰੇ ਪੁੱਛਿਆ, ਜਦੋਂ ਪਤਾ ਲੱਗਿਆ ਕਿ ਰੋਡ 'ਤੇ ਸੌਂਦੇ ਨੇ, ਖਾਂਦੇ ਪੀਂਦੇ ਇੱਦਾਂ ਮੰਗ ਕੇ ਖਾ ਲੈਂਦੇ ਨੇ, ਕੂੜਾ ਚੁੱਕਦੇ ਨੇ, ਰੋਡ 'ਤੇ ਸੌਂਦੇ ਜਿੱਦਾਂ ਤੁਸੀਂ ਦੇਖਿਆ ਹੀ ਹੈ। ਫਿਰ ਮੇਰੇ ਮਨ ਨੇ ਅੰਦਰੋਂ ਆਵਾਜ਼ ਮਾਰੀ ਕਿ ਜ਼ਰੂਰ ਆਪਾਂ ਇਹਨਾਂ ਦੀ ਕੋਈ ਹੈਲਪ ਕਰੀਏ। ਫਿਰ ਮੈਨੂੰ ਹੋਰ ਤਾਂ ਕੋਈ ਰਸਤਾ ਦਿਖਿਆ ਨਹੀਂ ਜੀ, ਇੱਕ ਮਨੁੱਖਤਾ ਦੀ ਸੇਵਾ ਵਾਲਾ ਰਸਤਾ ਦਿਖਿਆ, ਜੋ ਮੈਂ ਵੀਡੀਓ ਕਲਿੱਪ ਕਰਕੇ ਇਹਨਾਂ ਨੂੰ ਸੈਂਡ ਕੀਤੀ, ਅਤੇ ਇਹ ਵੀਰ ਜੀ ਨੇ ਅੱਜ ਬਹੁਤ ਵਧੀਆ ਸਾਡੀ ਹੈਲਪ ਕਰਦੇ ਹੋਏ ਸਾਡੇ ਤੱਕ ਪਹੁੰਚ ਕੀਤੀ ਹੈ, ਅਤੇ ਹੋ ਸਕੇ ਕਿ ਇਹਦੇ ਪਰਿਵਾਰ ਨੂੰ ਆਪਾਂ ਲੱਭ ਲਈਏ, ਬੱਚਿਆਂ ਦੇ ਨੂੰ, ਅਤੇ ਬੱਚਿਆਂ ਦੇ ਪਰਿਵਾਰ ਨੂੰ ਪਰਿਵਾਰ ਮਿਲ ਜਾਵੇ, ਬੱਚੇ ਮਿਲ ਜਾਣ ਉਹਨਾਂ ਨੂੰ, ਇਸ ਤੋਂ ਵੱਡਾ ਸੇਵਾ ਸਾਡੀ ਕੋਈ ਹੋਰ? ਭਾਈ ਮੈਂ ਤਾਂ ਇਹੀ ਜਾਣਦਾ ਵਾਂ, ਮਤਲਬ ਕਿ ਕਾਫੀ ਦੇਰ ਤੋਂ ਟਾਈਮ ਤੋਂ ਇਹ ਗਊਸ਼ਾਲਾ ਚੌਂਕ ਦੇ ਵਿੱਚ ਹੁੰਦੇ ਸੀਗੇ ਆਪਣੀ ਮਾਤਾ ਦੇ ਨਾਲ, ਮੰਮੀ ਦੇ ਨਾਲ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਦੀ ਡੈਥ ਹੋ ਗਈ ਇਹਨਾਂ ਦੀ ਮਾਤਾ ਦੀ, ਠੀਕ ਹੈ ਜੀ। ਪਿਤਾ ਦਾ ਕੋਈ ਪਤਾ ਨਹੀਂ ਗਾ, ਮਾਤਾ ਨੂੰ ਕਹਿੰਦੇ ਸੀ ਕਿ ਨਾਲ ਕੈਂਸਰ ਕੁੰਸਰ ਹੋ ਗਿਆ ਸੀਗਾ, ਉਹ ਵੀ ਕਾਗਜ਼ ਕੋਈ ਚੁੱਕਦੇ ਸੀ, ਮੰਗਦੇ ਸੀਗੇ, ਇਸ ਕਰਕੇ ਦੋਨੇ ਬੱਚੇ ਲਵਾਰਸੇ ਸੀ, ਗੁਜ਼ਾਰਾ ਕਰਦੇ ਆ, ਉਹ ਵੀ ਇਹਦੇ ਬੱਚੇ ਸਿਰ ਤੋਂ ਖਾਂਦਾ, ਆਪਣਾ ਕਮਾਉਂਦੇ ਖਾਂਦੇ ਸੜਕਾਂ ਤੇ ਖਾਂਦੇ ਆ, ਬੰਦਾ ਗੱਲ ਸੀਗਾ, ਅਸੀਂ ਤਾਂ ਇਸ ਸ਼ਬਦ ਕਹਿ ਮੰਨੇ, ਅੱਛੀ ਜਗ੍ਹਾ ਜਾਊਗੀ ਤਾਂ ਉਹਦੇ ਅੱਛੇ ਬੱਚੇ। ਇਹ ਵੀਰ ਜੀ ਆਪਾਂ ਲਿਖਿਆ ਇੱਥੇ, ਅੱਜ ਮਿਤੀ 23/2 ਨੂੰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਪਰਿਵਾਰ ਦੀ ਟੀਮ ਕਸ਼ਮੀਰ ਨਗਰ ਗਊਸ਼ਾਲਾ ਰੋਡ ਲੁਧਿਆਣਾ ਵਿਖੇ ਪੁੱਜੀ ਹੈ। ਸਾਡੀ ਟੀਮ ਨੂੰ ਰਵਿੰਦਰ ਕੁਮਾਰ ਸਨ ਆਫ ਰਾਜਕੁਮਾਰ ਜੀ ਵੱਲੋਂ ਜਾਣਕਾਰੀ ਦੇਣ 'ਤੇ ਪਤਾ ਲੱਗਦਾ ਹੈ ਕਿ ਇੱਥੇ ਦੋ ਨਾਬਾਲਗ ਬੱਚੇ, ਇੱਕ ਦਾ ਨਾਮ ਕਵਿਤਾ ਜੋ ਲੜਕੀ ਹੈ, ਅਤੇ ਦੂਜਾ ਲੜਕਾ ਹੈ ਜਿਸਦਾ ਨਾਮ ਅਰਜੁਨ ਹੈ, ਦੋਨੋਂ ਸੜਕ 'ਤੇ ਹੀ ਉੱਪਰ ਸੜਕ ਦੇ ਉੱਪਰ ਹੀ ਸੌਂਦੇ ਹਨ ਅਤੇ ਲਵਾਰ ਸਨ। ਇਹ
ਇਹਨਾਂ ਦਾ ਕੋਈ ਵੀ ਨਹੀਂ ਹੈ। ਠੀਕ ਹੈ ਜੀ, ਤੇ ਇੱਥੇ ਅਸੀਂ ਇਹਨਾਂ ਦਾ ਨਾਮ ਲਿਖ ਕੇ ਜਾਣਕਾਰ ਤੁਹਾਨੂੰ ਮਿਲਦਾ ਸਾਨੂੰ ਆ ਨੰਬਰਾਂ ਦੇ ਕਾਰਡ ਦੇ ਦਿਓ ਸਾਨੂੰ ਫੋਨ ਕਰ ਲਿਓ ਵੀ ਉਹ ਜਿਹੜਾ ਪਿਆ ਸ਼ਰਾਬੀ ਪਿਆ ਹੈ ਨਾ ਉਹ ਵੀ ਸਵੇਰੇ ਉੱਠ ਕੇ ਪੁੱਛੇ ਉਹਨੂੰ ਵੀ ਤੁਸੀਂ ਸਾਡਾ ਕਾਰਡ ਦੇ ਦਿਓ ਵੀਰੇ ਵੀ ਭਾਈ ਉੱਥੇ ਆ ਜਾ ਹੈ ਨਾ ਮਿਲ ਜਾਵੇ ਜੇ ਵਾਕਈ ਪਿਆਰ ਆ ਉਹਦਾ ਤਾਂ ਆ ਜਾਵੇ ਉੱਥੇ ਸਾਡੇ ਕੋਲ ਦੇਖ ਕੇ ਜਾਵੇ ਬੱਚੇ ਮੇਰੇ ਸਹੀ ਆ ਕਿ ਨਹੀਂ ਹੈ ਨਾ ਸਾਡਾ ਉਹਦੇ ਨਾਲ ਵੀ ਕੋਈ ਵਿਚਾਰੇ ਨਾਲ ਰੋਸ ਨਹੀਂ ਹੈਗਾ ਪਰ ਬੱਚੇ ਉਹ ਸੜਕ 'ਤੇ ਪਏ ਉੱਥੇ ਇੱਕ ਜਾਨਵਰ ਪਿਆ ਅਤੇ ਉਹ ਸਹੀ ਨਹੀਂ ਸੇਫ ਨਹੀਂ ਸੀਗਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ, ਅਸੀਂ ਪਹੁੰਚ ਗਏ ਹਾਂ ਜੀ ਸੁਪਨਿਆਂ ਦੇ ਘਰ। ਰਸਤੇ 'ਚ ਕਵਿਤਾ ਨੂੰ ਉਲਟੀ ਆ ਗਈ ਸੀ, ਕਵਿਤਾ ਨੂੰ ਉਲਟੀ ਆ ਗਈ ਅਤੇ ਇਹਨਾਂ ਦਾ ਛੋਟਾ ਸਾਈਕਲ ਜਿਹਾ ਵੀ ਨਾਲ ਰੱਖਤਾ ਉਹਨਾਂ ਨੇ, ਗੁਆਂਢੀਆਂ ਨੇ ਕਹਿੰਦੇ ਬੱਚੇ ਉੱਥੇ ਸਾਈਕਲ 'ਤੇ ਘੁੰਮਦੇ ਹੁੰਦੇ ਸੀ ਇਸ 'ਤੇ, ਅਤੇ ਇਹਨਾਂ ਨੂੰ ਛੋਟਾ ਜਿਹਾ ਸਾਈਕਲ ਵੀ ਇਹਨਾਂ ਕੋਲ ਇਹਦੇ 'ਤੇ ਘੁੰਮਦੇ ਹੁੰਦੇ ਸੀ, ਕਹਿੰਦੇ ਸਾਰਾ ਦਿਨ ਬੱਚੇ ਉੱਥੇ ਝੂਟੇ ਲੈਂਦੇ ਸੀ। ਕਿਹਨੇ ਦਿੱਤਾ ਸੀ ਸਾਈਕਲ ਇਹ? ਕਵਾੜ 'ਚ ਮਿਲਿਆ ਸੀ, ਖਰੀਦਾ ਤਾ? ਕਿਤਨੇ ਕਾ? 500 ਖਰੀਦਾ ਸਾ। ਦੇਖੋ ਇਹਨਾਂ ਨੇ ਬੱਚਿਆਂ ਨੇ 500 ਰੁਪਏ, ਨਿੱਕੇ ਨਿੱਕੇ ਬੱਚਿਆਂ ਨੇ ਆਪਦੇ ਲਈ 500 ਰੁਪਏ ਦਾ ਸਾਈਕਲ ਖਰੀਦਿਆ, 500 ਰੁਪਇਆ ਵੀ ਕਮਾਇਆ ਖੁਦ, ਕਮਾਲ ਆ ਯਾਰ ਦੁਨੀਆ। ਵਾਹਿਗੁਰੂ ਜੀ ਕਾ ਖਾਲਸਾ। ਟੋਪੀ ਕੌਣ ਦੇ ਗਿਆ ਤੈਨੂੰ? ਤੈਨੂੰ ਟੋਪੀ ਕਿਹਨੇ ਦਿੱਤੀ ਪੁੱਤ? ਇਹਨੇ ਦਿੱਤੀ ਗੋਲਡਨ ਨੇ, ਅਤੇ ਇਹਨੇ ਦਿੱਤੀ ਸੀ ਤੈਨੂੰ ਟੋਪੀ ਅਰਜੁਨ, ਹੈ ਨਾ? ਅਤੇ ਇਹ ਸਾਰੇ ਤੁਹਾਡੇ ਭਰਾ ਨੇ, ਇਹ ਜੀ ਜੋ ਹੈ ਨਾ ਜੇ ਭਈਆ ਹੈ ਔਰ ਜੇ ਬਹਿਣ ਹੈ, ਇਸਦਾ ਨਾਮ ਹੈ ਸਾਕਸ਼ੀ, ਠੀਕ ਹੈ? ਇਹਦਾ ਨਾਮ ਹੈਗਾ ਜੀ ਕਵਿਤਾ, ਠੀਕ ਹੈ ਬੇਟਾ? ਇਹਦਾ ਨਾਮ ਹੈਗਾ ਅਰਜੁਨ, ਅਰਜੁਨ। ਇਹਦਾ ਨਾਮ ਹੈਗਾ ਸੰਦੀਪ, ਠੀਕ ਆ? ਇਹਦਾ ਨਾਮ ਹੈਗਾ ਦਿਲਪ੍ਰੀਤ ਸਿੰਘ। ਇਹਦਾ ਨਾਮ ਹੈਗਾ ਗੋਲਡਨ ਸਿੰਘ, ਗੋਲਡਨ ਮਤਲਬ ਸੋਨਾ। ਇਹਦਾ ਨਾਮ ਹੈਗਾ ਜੱਸੀ, ਸੁਖਵਿੰਦਰ ਸਿੰਘ ਜੱਸੀ। ਇਹਦਾ ਨਾਮ ਹੈਗਾ ਅਨਮੋਲ ਸਿੰਘ, ਵੱਡਾ ਵੀਰਾ ਸਾਰਿਆਂ ਤੋਂ। ਇੱਧਰ ਆਕਾਸ਼ ਵੀਰਾ, ਇਹ ਵੀ ਵੀਰਾ ਵੱਡਾ ਵਾ। ਆਕਾਸ਼ ਅਤੇ ਅਨਮੋਲ ਸਭ ਤੋਂ ਵੱਡੇ ਨੇ ਬੱਚੇ, ਇਹ ਸਾਰਿਆਂ ਦੀ ਕੇਅਰ ਕਰਦੇ ਨੇ ਹਰ ਚੀਜ਼ ਜੋ ਤੁਹਾਨੂੰ ਚਾਹੀਦੀ ਹੋਇਆ ਕਰੂ ਆਉਣ ਵਾਲੇ ਸਮੇਂ 'ਚ। ਕੋਈ ਕੱਪੜੇ ਚਾਹੀਦੇ ਆ, ਕੋਈ ਖਾਣ ਨੂੰ ਟੋਫੀ ਚਾਹੀਦੀ ਆ, ਭੁੱਖ ਲੱਗੀ ਆ, ਕੋਈ ਚੋਕਲੇਟ ਖਾਣੀ ਆ, ਕੋਈ ਕੁਰਕਰੇ ਖਾਣੇ ਆ, ਲੇਜ ਖਾਣੇ, ਹਰ ਚੀਜ਼ ਇਹਨਾਂ ਨੂੰ ਵੀਰੇ ਉਹਨਾਂ ਨੂੰ ਦੱਸਣਾ ਤੁਸੀਂ। ਇਹਦਾ ਨਾਮ ਵੀ ਦਿਲਪ੍ਰੀਤ ਸਿੰਘ ਹੈ, ਦਿਲਪ੍ਰੀਤ ਸਿੰਘ ਭੁੱਲਰ ਇਹਦਾ ਨਾਮ ਵੀ ਉਹਦਾ। ਇਹ ਹੈਗਾ ਰੰਜਨ, ਰੰਜਨ ਦਾਦਾ। ਇਹ ਹੈਗਾ ਕੀਮਤ ਸਿੰਘ, ਰੇਟ ਸਿੰਘ, ਰੇਟ ਸਿੰਘ, ਕੀਮਤ ਸਿੰਘ। ਇਹ ਹੈਗੀ ਹੈ ਸਾਕਸ਼ੀ, ਸਾਕਸ਼ੀ ਕੌਰ, ਠੀਕ ਆ? ਇਹ ਸਾਡੇ ਸਾਰੇ ਬੱਚੇ ਆ। ਇਹ ਖੜੀ ਹੈ ਖੁਸ਼ਬੂ ਭੈਣ, ਖੁਸ਼ਬੂ ਇਹਦਾ ਨਾਮ। ਅਤੇ ਇਹਦਾ ਨਾਮ ਹੈਗਾ ਵਾ ਅਰਜੁਨ, ਇਹਦਾ ਨਾਮ ਹੈਗਾ ਕਵਿਤਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵਾ, ਕੱਲ੍ਹ ਆਪਾਂ ਨੂੰ ਰਾਤ ਉੱਥੋਂ ਕਾਲ ਆਇਆ ਸੀਗਾ ਅਤੇ ਆਪਾਂ ਉੱਥੋਂ ਲੈ ਕੇ ਆਏ ਹਾਂ। ਅਤੇ ਤੁਸੀਂ ਸਾਰੇ ਅੱਜ ਤੋਂ ਬਾਅਦ ਇਹ ਸਮਝੋ ਵੀ ਆਪਣੇ ਪਰਿਵਾਰ ਦੇ ਮੈਂਬਰ ਨੇ, ਆਪਣੇ ਟੀਚਰਾਂ ਨਾਲ ਵੀ ਗੱਲ ਕਰਨੀ ਹੈ, ਆਪਾਂ ਇਹਨਾਂ ਦੀ ਪੜ੍ਹਾਈ ਵੀ ਸ਼ੁਰੂ ਕਰਾਉਣੀ ਹੈ। ਇਹ ਬਿਲਕੁਲ ਹੀ ਸਕੂਲ ਨਹੀਂ ਗਏ ਕਦੇ ਵੀ, ਅਤੇ ਹੁਣ ਇਹ ਸਕੂਲ ਜਾਇਆ ਕਰਨਗੇ ਤੁਹਾਡੇ ਨਾਲ, ਹੈ ਨਾ? ਆਪਾਂ ਇਹਨਾਂ ਦੀ ਐਡਮਿਸ਼ਨ ਕਰਾ ਦੇਣੀ ਹੈ। ਪੜ੍ਹੋਗੇ ਨਾ ਬੱਚੋ? ਪੜ੍ਹ ਕੇ ਕੀ ਬਣਨਾ ਕਵਿਤਾ ਤੂੰ? ਡਾਕਟਰ ਬਣਨਾ ਕਵਿਤਾ? ਤੂੰ ਕੀ ਬਣਨਾ ਬਈ ਅਰਜੁਨ? ਇਹਨੇ ਦੁਕਾਨ ਖੋਲ੍ਹਣੀ ਹੈ ਕੁਰਕਰਿਆਂ ਦੀ, ਕਹਿੰਦਾ। ਦੇਖੋ ਪੁੱਤ, ਜ਼ਿੰਦਗੀ ਦੇ ਵਿੱਚ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ, ਆਹ ਜਿਹੜਾ ਬਚਪਨ ਇਹ ਨਹੀਂ ਮਿਲਦਾ ਬਾਬਾ। ਬੱਚੇ ਤੁਹਾਡੇ ਲਈ ਕੁਛ ਨਾ ਕੁਛ ਲੈ ਕੇ ਆਏ ਨੇ। ਇਹ ਤੇਰੇ ਲਈ ਜਰਾਬਾਂ ਵਾ, ਇਹ ਤੇਰੇ ਲਈ ਜਰਾਬਾਂ ਲੈ ਕੇ ਆਇਆ ਗੋਲਡਨ, ਇਹ ਸਾਕਸ਼ੀ ਨੇ ਤੈਨੂੰ ਜਰਾਬਾਂ ਦਿੱਤੀਆਂ ਪੁੱਤ, ਦਿਓ ਵੀ ਆ ਕੇ। ਇਹ ਕਿਤਾਬਾਂ ਵਾ, ਇਹਦੇ ਵਿੱਚ ਖਾਣ ਵਾਲਾ ਸਮਾਨ ਵੀ ਆ, ਜਮੈਟਰੀ ਬੋਕਸ ਆ, ਕਾਪੀਜ਼ ਨੇ, ਪੈੱਨ ਨੇ, ਪੈਨਸਲਾਂ ਨੇ, ਕਲਰ ਨੇ, ਹੈ ਨਾ? ਇਹ ਅਰਜੁਨ ਨੂੰ ਦੇ ਰਿਹਾ ਦਿਲਪ੍ਰੀਤ, ਇਹਦਾ ਨਾਮ ਵੀ ਦਿਲਪ੍ਰੀਤ ਆ। ਇਹ ਦੇ ਰਿਹਾ ਵਾ ਸਾਡੀ ਕਵਿਤਾ ਦੀਦੀ ਨੂੰ, ਅਤੇ ਆਓ ਵੀ ਅੱਗੇ। ਇਹ ਪੁੱਤ ਸੂਟ ਆ, ਕੱਪੜੇ, ਟਰੈਕ ਸੂਟ, ਇੱਕ ਤੇਰੇ ਲਈ ਲੈ ਕੇ ਆਇਆ ਵਾ ਅਨਮੋਲ, ਇੱਕ ਤੇਰੇ ਲਈ ਲੈ ਕੇ ਆਇਆ ਵਾ ਆਕਾਸ਼, ਠੀਕ ਆ? ਇਹ ਦੋਨਾਂ ਜਣਿਆਂ ਨੇ ਤੁਸੀਂ ਪਾਉਣੇ ਆ ਪੁੱਤ, ਠੀਕ ਆ? ਅਤੇ ਇਹ ਚੋਕਲੇਟਾਂ ਅਤੇ ਟੋਫੀਆਂ ਵਾ, ਇਹ ਤੁਹਾਡੇ ਵਾਸਤੇ, ਇਹ ਇੱਕ ਦੋ ਇਹ ਤੇਰੇ ਵਾਸਤੇ ਆ। ਤੂੰ ਕਹਿੰਦੇ ਲੇਜ ਖਾਣੇ ਆ, ਇਹਦੇ ਵਿੱਚ ਲੇਜ ਵੀ ਆ ਗਏ, ਕੁਰਕਰੇ ਵੀ, ਠੀਕ ਆ? ਅਤੇ ਇੱਕ ਟੋਫੀ ਆ ਹੋ ਗਈ, ਇੱਕ ਆ ਹੋ ਗਈ, ਠੀਕ ਆ? ਇੱਦਾਂ ਹੀ ਖਾਣ ਲਈ ਤੁਹਾਨੂੰ ਬਹੁਤ ਕੁਛ ਮਿਲੂਗਾ ਇਸ ਘਰ 'ਚ, ਠੀਕ ਹੈ ਨਾ? ਇਹ ਆਪਣਾ ਘਰ ਆ, ਕਿਹੜਾ ਘਰ ਆ ਪਤਾ? ਇਹ ਕੀ ਨਾਮ ਇਹਦਾ? ਮੈਂ ਰਾਤ ਦੱਸਿਆ ਸੀ ਤੁਹਾਨੂੰ, ਦੂਰ ਗਿਆ ਤੇਰੇ ਕੋਲ ਜਾ ਕਵਿਤਾ। ਸੁਪਨਿਆਂ ਦਾ ਘਰ, ਸੁਪਨੋ ਕਾ ਘਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬੱਚੇ ਰਾਤ ਸਾਡੇ ਪਰਿਵਾਰ 'ਚ ਸ਼ਾਮਿਲ ਹੋਏ ਨੇ, ਕਵਿਤਾ ਦੇ
ਇੱਥੇ ਟੋਪੀ ਲੈਤੀ ਆ ਬਾਲ ਕੱਟੇ ਹੋਏ ਸੀ ਮੁੰਡਿਆਂ ਵਾਂਗੂ ਹੀ ਉੱਥੇ ਲੋਕ ਕਈ ਬੰਦੇ ਤਾਂ ਅਸੀਂ ਸਮਝਦੇ ਸੀ ਵੀ ਇਹ ਮੁੰਡਾ ਹੀ ਆ ਕਈਆਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਵੀ ਇਹ ਕੁੜੀ ਆ ਜਿਹੜੇ ਵੀਰੇ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਉਹ ਕਹਿੰਦਾ ਮੈਨੂੰ ਪਹਿਲਾਂ ਐਂ ਲੱਗਿਆ ਵੀ ਦੋਨੇ ਲੜਕੇ ਆ ਇਹ ਪਰ ਕਹਿੰਦਾ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਕੁੜੀ ਆ ਅਤੇ ਇਹ ਦੋਨੋਂ ਭੈਣ ਭਰਾ ਵਾ ਅਤੇ ਇਹ ਉੱਥੇ ਪਾਇਪ ਦੇ ਵਿੱਚ ਸੌਂਦੇ ਆ ਤਾਂ ਮੇਰੇ ਮਨ 'ਚ ਐਂ ਆਇਆ ਵੀ ਇਹ ਨਿੱਕੀ ਬੱਚੀ ਸੜਕ ਦੇ ਉੱਪਰ ਰਹਿੰਦੀ ਆ ਵੀ ਕੋਈ ਇਹਨਾਂ ਬੱਚਿਆਂ ਨੂੰ ਹੋਰ ਅੱਗੇ ਕੋਈ ਲੈ ਜਾਵੇ ਕੋਈ ਅੱਗੇ ਵੇਚ ਦੇਵੇ ਕੁਛ ਗਲਤ ਹੋ ਜਾਵੇ ਤਾਂ ਮੇਰੇ ਡਰ 'ਚ ਦਿਲ 'ਚ ਕਹਿੰਦਾ ਡਰ ਅਤੇ ਸ਼ੰਕਾ ਬੈਠ ਗਈ ਅਤੇ ਉਸੇ ਟਾਈਮ ਕਹਿੰਦਾ ਮੇਰੇ ਮਨ ਦੇ ਵਿੱਚ ਆਇਆ ਵੀ ਮੈਂ ਤੁਹਾਡੀਆਂ ਵੀਡੀਓ ਦੇਖਦਾ ਮੈਂ ਤੁਹਾਨੂੰ ਵੀਡੀਓ ਬਣਾ ਕੇ ਭੇਜਦੀ ਉਸ ਵਾਹਿਗੁਰੂ ਦੀ ਕਿਰਪਾ ਦੇਖੋ ਉਸ ਭਗਵਾਨ ਦੀ ਮਿਹਰ ਦੇਖੋ ਅਸੀਂ ਕੱਲ੍ਹ ਚੰਡੀਗੜ੍ਹ ਗਏ ਹੋਏ ਸੀ ਸਾਰਾ ਦਿਨ ਸਾਡਾ ਚੰਡੀਗੜ੍ਹ ਨਿਕਲਿਆ ਉੱਥੇ 36D ਸੈਕਟਰ ਦੇ ਵਿੱਚ ਇੱਕ ਘਰ ਆ ਜੰਗਲ ਉਹਦੇ ਵਿੱਚ ਇੱਕ ਬਾਪ ਬੇਟੀ ਰਹਿੰਦੇ ਨੇ ਜਿਵੇਂ ਵੈਦਵਾਨ ਬਾਪੂ ਜੀ ਅਤੇ ਉਹਨਾਂ ਦੀ ਬੇਟੀ ਸੀ ਮੇਜਰ ਰਿਟਾਇਰ ਨੇ ਆਰਮੀ ਦੇ ਵਿੱਚੋਂ ਅੰਦਰ 2 ਪਿਸਟਲ ਆ ਉਹਨਾਂ ਕੋਲ ਕੁੱਤਾ ਰੱਖਿਆ ਹੋਇਆ ਬੜਾ ਖਤਰਨਾਕ ਉਹ ਕਿਸੇ ਨੂੰ ਅੰਦਰ ਜਾਣ ਤੱਕ ਹੀ ਦਿੰਦੇ ਉਹ ਆਪ ਕਦੇ ਬਾਹਰ ਵੀ ਨਹੀਂ ਆਉਂਦੇ ਪਿੱਛੇ ਉਹਨਾਂ ਨੇ ਇੱਕ ਪਾਰਕ ਲੱਗਦੀ ਉਹਨਾਂ ਦੇ ਘਰ ਦੇ ਨਾਲ ਦੀਵਾਰ ਤੋੜੀ ਹੋਈ ਆ ਉੱਥੋਂ ਦੀ ਨਿਕਲ ਕੇ ਉਹਨਾਂ ਦੀ ਬੇਟੀ ਜਾਂਦੀ ਆ ਮਹੀਨੇ 'ਚ ਉਹਨੂੰ ਲੈਣ ਗਏ ਸੀ ਕੱਲ੍ਹ ਪਰ ਕੁਛ ਇੱਦਾਂ ਦੇ ਸਰਕਮਸਟਾਂਸਿਸ ਬਣੇ ਅਸੀਂ ਲਿਆ ਨਹੀਂ ਸਕੇ ਉਹਨਾਂ ਦਾ ਬੇਟਾ ਮਿਲ ਗਿਆ ਸਾਨੂੰ ਉਹ ਲੱਭ ਗਿਆ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਲੋਕਾਂ ਨੂੰ ਵੀ ਉਹਨਾਂ ਦਾ ਬੇਟਾ ਵੀ ਹੈਗਾ ਕੋਈ ਤਾਂ ਫਿਰ ਉਹ 1-2 ਦਿਨ ਦਾ ਟਾਈਮ ਪੈ ਗਿਆ ਅਤੇ ਅਸੀਂ ਵਾਪਸ ਤੁਰੇ ਉੱਥੋਂ ਤਾਂ ਸਾਨੂੰ ਰਸਤੇ 'ਚ ਇਹ ਵੀਡੀਓ ਗਈ ਬੱਚਿਆਂ ਦੀ ਅਤੇ ਮੇਰੇ ਨਾਲ ਵੀਡੀਓ ਸਤਨਾਮ ਸਿੰਘ ਨੇ ਅਤੇ ਵਿਨੋਦ ਨੇ ਸਾਂਝੀ ਕੀਤੀ ਵੀ ਆਹ ਵੀਡੀਓ ਆਈ ਆ ਬਾਈ ਇੱਕ ਬੱਚੇ ਆ ਜਦੋਂ ਅਸੀਂ ਵੀਡੀਓ ਸੁਣੀ ਉਹਦੇ ਵਿੱਚ ਸਮਰਾਲਾ ਚੌਂਕ ਦਾ ਨਾਂ ਲਿਆ ਗਿਆ ਅਤੇ ਰਸਤੇ 'ਚ ਪੈਂਦਾ ਸੀ ਸਾਡੇ ਸਮਰਾਲਾ ਚੌਂਕ ਜਿੱਥੋਂ ਦੀ ਅਸੀਂ ਲੰਘਣਾ ਸੀ ਲੁਧਿਆਣੇ ਐਂਟਰ ਹੋਣਾ ਸੀ ਅਤੇ ਜਦੋਂ ਅਸੀਂ ਉੱਥੋਂ ਦੀ ਲੰਘਣਾ ਸੀ ਅਤੇ ਮਨ 'ਚ ਪਰਮਾਤਮਾ ਨੇ ਵੱਸ ਕੇ ਅਸੀਂ ਕਿਹਾ ਵੀ ਪਹਿਲਾਂ ਆਪਾਂ ਉੱਥੇ ਹੀ ਜਾਣਾ ਹੁਣ ਅਤੇ ਅਸੀਂ ਸਿੱਧੀ ਗੱਡੀ ਉੱਥੋਂ ਉੱਧਰ ਨੂੰ ਕਰਤੀ ਧੀਰੂ ਨੂੰ ਸਾਡੇ ਨੂੰ ਐਡਰੈਸ ਪਤਾ ਸੀ ਜਿਹੜਾ ਉਹਨਾਂ ਨੇ ਦੱਸਿਆ ਸੀ ਕਸ਼ਮੀਰ ਨਗਰ ਦਾ ਜਦੋਂ ਉੱਥੇ ਪਹੁੰਚੇ ਤਾਂ ਇਹ ਉਸ ਵਾਹਿਗੁਰੂ ਨੂੰ ਪਤਾ ਜੀ ਗੱਡੀ ਅਸੀਂ ਜਦੋਂ ਰੋਕੀ ਨਾ ਉਹ ਬਾਈ ਨੇ ਸਾਨੂੰ ਫੋਨ 'ਤੇ ਐਡਰੈਸ ਸਮਝਾਇਆ ਵੀ ਇੱਥੇ ਇੱਦਾਂ ਇੱਦਾਂ ਇੱਥੇ ਪਏ ਹੋਣਗੇ ਅਤੇ ਇਹ ਬੱਚੇ ਐਗਜੈਕਟਲੀ ਉੱਥੇ ਹੀ ਪਏ ਸੀ ਜਿਵੇਂ ਤੁਸੀਂ ਫੋਟੋ 'ਚ ਵੀ ਦੇਖ ਰਹੇ ਹੋ ਤਸਵੀਰ 'ਚ ਵੀ ਤੁਸੀਂ ਦੇਖ ਰਹੇ ਹੋ ਉੱਥੇ ਇਹਨਾਂ ਦੇ ਨਾਲ ਇੱਕ ਕੁੱਤਾ ਪਿਆ ਸੀ ਅਤੇ ਇੱਕੋ ਬੰਦਾ ਉੱਪਰ ਥੜੇ ਉੱਤੇ ਪਿਆ ਸੀ ਉੱਚੇ ਥਾਂ 'ਤੇ ਕਿਉਂਕਿ ਉਹ ਬੌਸ ਸੀ ਇਹਨਾਂ ਦਾ ਅਤੇ ਇਹ ਥੱਲੇ ਪਏ ਸੀ ਦੋਨੋਂ ਬੱਚੇ ਸਾਰਾ ਦਿਨ ਕੂੜਾ ਚੁੱਕਦੇ ਅਤੇ ਇਹ ਖੇਡਣ ਲੱਗ ਜਾਂਦਾ ਅਰਜਨ ਜਦ ਤੂੰ ਖੇਡਣੇ ਲੱਗ ਜਾਂਦਾ ਤਾਂ ਕਵਿਤਾ ਜੇ ਸੀ ਅਰਜਨ ਤਾਂ ਫਿਰ ਕਿਆ ਬੋਲਤਾ ਥਾ ਉਹ ਰਾਜੂ ਭਾਈ ਜਾਂ ਗੇੜਾ ਲਗਾ ਕੇ ਆਓ ਤਾਂ ਫਿਰ ਸਾਰਾ ਦਿਨ ਤੁਮ ਗੇੜਾ ਲਗਾਤੇ ਥੇ ਗੇੜਾ ਕਿਸ ਕੋ ਬੋਲਤੇ ਹੈਂ ਕਬਾੜ ਕਾ ਗੇੜਾ ਉਸਕੋ ਕਬਾੜ ਕੋ ਕਹਾਂ ਸੇ ਚੁਣਤੇ ਥੇ ਐਸੇ ਨੀਚੇ ਜੋ ਖਾਲੀ ਜਗ੍ਹਾ ਹੋਤੀ ਹੈ ਬੋਤਲ ਉਠਾਤੇ ਥੇ ਸੜਕ ਕੇ ਆਸ ਪਾਸ ਕਹੀਂ ਵੀ ਪੜੀ ਹੋਤੀ ਸੀ ਬੋਤਲੇ ਉਠਾ ਲੇਤੇ ਥੇ ਹੈਨਾ ਗੱਤਾ ਬੋਤਲ ਜੇ ਲੈ ਕੇ ਆਤੇ ਥੇ ਭਰ ਕੇ ਕਿਤਨਾ ਦਿਨ ਮੇ ਕਿਤਨਾ ਬੋਰਾ ਭਰ ਲੇਤੇ ਥੇ ਏਕ ਬੰਦਾ ਦੋ ਤਿੰਨ ਬੋ ਬੋਰਾ ਭਰ ਲੇਤੇ ਥੇ ਤੁਮ ਵੀ ਤੋ ਫਿਰ ਤੁਮ ਜਾ ਤੁਮ ਮਾਲ ਛਾਂਟਦੀ ਸੀ ਘਰ ਪੇ ਆ ਕੇ ਮਾਲ ਛਾਂਟਨੇ ਕੋ ਕਿਆ ਬੋਲਤੇ ਹੈ ਬੋਤਲ ਕੋ ਅਲੱਗ ਕਰਨਾ ਹੈ ਗੱਤੇ ਕੋ ਅਲੱਗ ਲਿਫਾਫੇ ਕੋ ਅਲੱਗ ਕਰਨਾ ਹੈ ਨਾ ਜੇ ਜੈਸੇ ਜੇ ਪੋਲੀਥੀਨ ਹੈ ਇਸ ਕੋ ਅਲੱਗ ਕਰਤੇ ਥੇ ਨਾ ਤੋ ਬੇਟਾ ਫਿਰ ਉਹ ਕਿਤਨਾ ਕਾ ਵਿਕ ਜਾਤਾ ਥਾ ਰੋਜ਼ 600 ਕਾ 700 ਕਾ 500 ਕਾ ਹਰ ਰੋਜ਼ ਵਿਕ ਜਾਤਾ ਸੀ ਤੋ ਵੋ ਪੈਸਾ ਰਾਜੂ ਭਾਈ ਰੱਖ ਲੇਤਾ ਥਾ ਆਪਣੇ ਪਾਸ ਔਰ ਤੁਮ ਲੋਗੋ ਕੋ ਖਾਣੇ ਕੋ ਦੇ ਦੇਤਾ ਥਾ ਬਰਗਰ ਖਾਣੇ ਕੋ ਦੇ ਦੇਤਾ ਥਾ ਜੋ ਵੀ ਤੁਮ ਖਾਣੇ ਕੋ ਮੰਗਤੇ ਥੇ ਵੋ ਦੇ ਦੇਤਾ ਥਾ ਹੈ ਨਾ तो रोज सोते वहीं पे सड़क पे थे है ना तो राजू भाई शराब पीता था हर रोज रात को भी दिन में भी पी लेता था दिन में भी पी लेता था वो तुम्हारा कोई रिश्तेदार लगता है राजू वो कहाँ पे मिला था तुमको वहीं पर था मंदिर के पास गौशाला के बाहर नहीं इसके पास आई थी पहले मैं गया था अच्छा इसके पास आई थी तो कविता राजू के पास तुम आई थी पहले सर कहाँ से लेके आया था राजू तेरे को कहाँ से लेके आया था राजू पहले हम सब गौशाला रहते गौशाला में रहते थे तुम लोग गौशाला में क्या झुग्गी बनाया हुआ था हाँ गौशाला में और भी बच्चे रहते हैं ऐसे ही सोते हैं वो भी कूड़ा कबाड़ बीनते हैं नहीं कोई कबाड़ बीनता है कोई मुसेड़ी है है, अच्छा वहाँ पे ट्यूब क्या पीता है ट्यूब किसको बोलते हैं सोल्यूशन वो क्या होता है जो वो पंचर लगाने वाला होता है उसको सूंघते हैं खींचते हैं ऐसे नाक से रुमाल पे लगा लगा के है ना और तुमने कभी अर्जुन किया ऐसा तेरे को बोलते थे भी लगा लो तेरे को किसी ने बोला भी लगा लो बहुत अच्छा होता है जी कभी बीड़ी सिगरेट का किसी ने बोला जी पी लो रह तुम्हारे आसपास नशेड़ी रहते थे सारे
तेरे को कविता किसी ने बोला तो हजे वह भगवान की कृपा वा जी, हजे उस भगवान की मेहर आ भी इन्होंने बच्चों को हजे तक वो चीज़ का स्वाद नहीं सी देखा इन्होंने। पर तुसी सोचो कविता हुण अज करीब 10 साल की 9 साल की है ना, ये 11 साल का करीब, तो आने वाले 2-4 साल इन्होंने जिंदगी के किस तरह के रहने से, आने वाले 2-4 साल इन्हों की जिंदगी किड्डा वड्डा चेंज लैके आते, आने वाले 2-3 साल इन्हां बच्चों की जिंदगी दे विच किद्दां दा तूफान लैके आते, ये आप भली भांत अंदाजा ला सकते हैं। सानू अज भी इस गल की समझ नहीं, साडियां सरकारां नू बेटी पढ़ाओ बेटी बचाओ दे नारे लाउंदियां, पर सड़कों के उत्ते जिहड़े बच्चे दर्शाउंदे आ उन्होंने कोई उन्होंने आइडेंटिफाई करने वाला भी नहीं, कौन आ बच्चे ये कित्थों आए ने किहदे बच्चे ने, ये तो कुदरत तो पता लग गया भी इन्होंने माँ बाप की डैथ हो गई तो उन्होंने वीरे की निगाह च आ गए बच्चे, नहीं तो इदा के किन्ने ही बच्चे ने हर रोज़ इन किसी ना किसी ने उत्तर वो सोल्यूशन लाने ला देना नहीं, तो कोई छोटे उम्र च इन्होंने बच्चों को पता भी उत्थे कोई नशेड़ी रेंदे सी, कोई शराब पीता था, कोई सलूशन खींचता था और कोई होर नशे करते सी, बच्चे छोटी छोटी उम्र के बच्चे नशिया से लग जाते हैं, तो भरावो ये साढ़े पंजाब की नुहार आ, इन्हों लैके इतने जो माँ बाप, तुम अपने गाँव से किसके साथ आए थे बेटा, कब तूने ने बोला अर्जुन, हाँ कभी तक गाँव से किसके साथ आए थे, पापा के साथ आए थे, मम्मी भी थी साथ में, तू तो बोल रहा था मम्मी वहाँ पे है गाँव में, बाद में चले गए थे, बाद में चले गए थे मम्मा, तो मम्मी की मम्मी को क्या हो गया, बीमार हो गए, इसको मत छोड़ो दो मैं छोड़ो, बीमार हो गए थे मम्मी, तो फिर बीमार होकर कहाँ चले गए, नहीं है। अब नहीं है कहाँ पे, गांव में जाके उनका मौत हो गया था, तूने देखा था मम्मी को जब मम्मी की मौत हो गया था, तो मिले थे उसको, मैं अपनी बहन के पास था, बड़ी बहन, तुम्हारी एक बड़ी बहन भी है, वो कहाँ पे है, उधर ही था, वो तेरे को अपने घर पे नहीं रखती थी बहन, क्यों, उसके घर वाला नहीं रखने देता था, कविता तुम अपनी बहन की शादी में गई थी है, तू गया था अर्जुन अपनी बहन की शादी में, और जब मम्मी की मौत हो गया था तब गया था वहाँ गाँव, और जब पापा चले गए तो तुम्हें बता कर गए थे पापा, क्या बोले थे पापा, कह रहे हैं मैं गाँव जा रहा हूँ, और मैं आऊँगा बाद में, तुमको किसके पास छोड़ के गए थे, मेरी बहन के पास, ओके, तो जब तुम्हारी बहन ने शादी की चले गई, वो उसने नहीं बोला तेरे को भी अर्जुन तुम मेरे साथ चलो, नहीं बोला उन्होंने, बहन अपने आप चले गई, बताया भी नहीं, तो फिर तुम्हें कैसे पता चला भी बहन ने शादी कर लिया है, बाद में आए थे और दोनों आए थे शादी करवा के, हे वाहेगुरु, ये छोटे छोटे नन्ने जे दिमागां दे विच की कुछ भरिया पिया, इन्हां दे दिल ते की कुछ छपिया पिया, इस छोटी छोटी उम्र दे विच एडियां वड्डियां वड्डियां गल्लां इह किद्दां सुण ते सुना रहे आ, ये उस वाहिगुरु नूं पता, उस भगवान नूं पता, मंदिर दे बाहर ही ये मिले सीगे, वहां पे मंदिर भी था ना गौशाला में है ना, वहां पे बहुत से लोग आते थे, किसी ने तुम लोगों को नहीं पूछा भी तुम जहाँ पे क्यों रहते हो, अर्जुन तुम्हारी ये बहन ऐसे क्यों रहती है, कभी किसी ने नहीं पूछा, कभी किसी ने मदद नहीं किया, तो किसी ने कपड़े लीड़े दे दिए हो और किसी ने बोला स्कूल पे लगा देते हैं चलो पढ़ाई करो तुम लोग, कपड़े देते दे देते और खाने को देते और ये नहीं बोलते पढ़ाई, पढ़ाई के लिए कोई नहीं बोलता, और तुम लोग पढ़ना चाहते हो ना अर्जुन, पढ़ लिख के तुम और कविता तुम अपनी अच्छी जिंदगी बनाना चाहते हो ना, तुम्हारी माँ चाहती थी ना भी मेरे बच्चे पढ़ जाएं, चाहती थी मम्मी, बोलती होती थी, तेरे को याद है कविता मम्मी की बातें याद है, सब याद है बातें हैं, वैसे ही बनेंगे जैसे मम्मी बोलती थी ना, उससे भी अच्छा बनेंगे है ना, ये बच्चे भी सब ऐसे ही, ये रंजन है ये भी भाई तुम्हारे जितना ही है, इसका भी हमें मिला था जी साल से पहले, तो आज तक पता नहीं चला ये इसका घर कहाँ पे है, मम्मी पापा कहाँ पे हैं, पर जहाँ पे मम्मी पापा भी हैं और जहाँ पे दादा दादी भी हैं और जहाँ पे भाई बहन भी हैं, सब के परिवार में रहते हैं हम लोग, ठीक है ना, सब जो बच्चे हैं जहाँ पे एक परिवार है तुम्हारे को, जो बहन भी है जहाँ पे भाई भी रहेगा, ठीक है, ठीक है जी, इनिया की साड़ियाँ बेनती वा, तो साड़ी भी समझ तो परे दी गल आ, पर
ਇਹ ਗੱਲ ਦੀ ਬੜੀ ਕਲੀਅਰਲੀ ਸਮਝ ਆ ਰਹੀ ਹੈ ਵੀ ਉਸ ਭਗਵਾਨ ਨੇ ਸਾਡੇ 'ਤੇ ਬੜੀ ਵੱਡੀ ਕਿਰਪਾ ਕੀਤੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੇ 'ਤੇ ਬੜੀ ਵੱਡੀ ਕਿਰਪਾ ਕੀਤੀ ਆ, ਜਿਹੜੀ ਇਹ ਨੰਨੀਆਂ ਮੁੰਨੀਆਂ ਜਾਨਾਂ ਦੀ ਜ਼ਿੰਦਗੀ ਸਾਡੇ ਕਰਮਾਂ ਦੇ ਵਿੱਚ ਇਹਨਾਂ ਦੀ ਸੇਵਾ ਲੱਗਦੀ ਆ, ਇਹਦੀ ਜ਼ਿੰਮਾ ਸਾਨੂੰ ਦਿੱਤਾ ਵਾਹਿਗੁਰੂ ਨੇ ਅਤੇ ਅਸੀਂ ਇਸ ਜ਼ਿੰਮੇ ਨੂੰ ਫਿਜ਼ੀਕਲੀ ਨਿਭਾ ਸਕੀਏ, ਅਸੀਂ ਇਹਨਾਂ ਬੱਚਿਆਂ ਦੇ ਮਾਂ ਬਾਪ ਦਾ ਇਹ ਬੱਚਿਆਂ ਦੇ ਹੋਰ ਜਿਹੜੇ ਰਿਸ਼ਤੇ ਆ, ਚਾਹੇ ਕੋਈ ਮਾਮਾ ਕੋਈ ਚਾਚਾ ਕੋਈ ਤਾਇਆ ਕੋਈ ਦਾਦਾ ਕੋਈ ਦਾਦੀ ਆ ਕੋਈ ਭੈਣ ਆ ਕੋਈ ਭਰਾ, ਉਹ ਨਿਭਾ ਸਕੀਏ, ਸਾਨੂੰ ਹਿੰਮਤ ਬਖਸ਼ਣ ਵਾਹਿਗੁਰੂ ਸੱਚੇ ਪਾਤਸ਼ਾਹ, ਤੁਸੀਂ ਪਲੀਜ਼ ਅਰਦਾਸ ਕਰਿਓ ਸਾਰੇ ਜਾਣੇ ਵੀ ਅਸੀਂ ਇਸ ਰਿਸ਼ਤੇ ਨੂੰ ਨਿਭਾ ਸਕੀਏ, ਇਸ ਜ਼ਿੰਮੇਵਾਰੀ ਨੂੰ ਅਸੀਂ ਬਖੂਬੀ ਅਦਾ ਕਰ ਸਕੀਏ, ਬਸ ਇਹੀ ਸਾਡੀ ਬੇਨਤੀ ਆ। ਸੱਚੇ ਪਾਤਸ਼ਾਹ ਵਾਹਿਗੁਰੂ ਸਰਬੱਤ ਦਾ ਭਲਾ ਕਰਨ, ਆਸ ਪਾਸ ਖਿਆਲ ਰੱਖੋ, ਆਸ ਪਾਸ ਤੁਹਾਡੇ ਅਰਜੁਨ ਅਤੇ ਆਸ ਪਾਸ ਤੁਹਾਡੇ ਕਵਿਤਾ ਵਰਗੇ ਬੱਚੇ ਬਹੁਤ ਨੇ ਜਿਹੜੇ ਤੁਹਾਡੇ ਤੋਂ ਹੀ 10 ਰੁਪਏ 5 ਰੁਪਏ ਮੰਗਦੇ ਨੇ, ਤੁਸੀਂ ਕਦੇ ਪੁੱਛਿਆ ਨਹੀਂ ਵੀ ਪੁੱਤ ਤੂੰ ਕਿਉਂ ਮੰਗਦਾ, ਤੁਹਾਡੇ ਸਾਹਮਣੇ ਤੁਹਾਡੀ ਸਿੱਟੀ ਹੋਈ ਬੋਤਲ ਪਾਣੀ ਦੀ ਜਾਂ ਕੋਈ ਕੂੜਾ ਸਿੱਟਿਆ ਹੋਇਆ ਉਹ ਚੁੱਕ ਕੇ ਲੈ ਜਾਂਦੇ ਨੇ ਬੋਰੇ 'ਚ ਪਾ ਕੇ, ਤੁਸੀਂ ਕਦੇ ਪੁੱਛਿਆ ਨਹੀਂ ਵੀ ਪੁੱਤ ਤੁਸੀਂ ਪੜ੍ਹਦੇ ਹੋ, ਸੋਚੋ ਵਿਚਾਰੋ ਝਾਤ ਆਪਦੇ ਵੱਲ ਨੂੰ ਮਾਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਹੁਣ ਸਕੂਲ ਚੱਲਿਆ ਫਿਰ ਤੁਸੀਂ ਵੀ ਸਕੂਲ ਜਾਇਆ ਕਰਨਾ, ਠੀਕ ਹੈ, ਜਾਇਆ ਕਰਾਂਗੇ ਕਵਿਤਾ, ਠੀਕ ਹੈ ਬੇਟਾ।